हेलो माय डियर स्टूडेंट्स ऑफ क्लास 8। बहुत सारी क्वेरीज आई फील्ड्स तो कि मैम प्रैक्टिस पेपर तो साढ़े काफ़ी हो गए हैं बट स्टेट दे सॉल्व्ड सैंपल पेपर का सानू रिजल्ट मतलब साढ़े को सल्यूशन नहीं आया तो एक आखिरी दिन की तैयारी है जी 18th नू तुहाडा पेपर है तो उहदे रिलेटिड मैं जिहड़ा स्टेट का सैंपल पेपर है तुहाडा उहदा सल्यूशन करन जा रही हाँ जो बच्चों नू बहुत प्रॉब्लम आ रही है तो लेट अस स्टार्ट विद दैट। योर फर्स्ट क्वेश्चन एज स्टेट तो आया है सैंपल पेपर जिदा टाइम मैं तुहानू दस दिता है कि टाइम चेंज हो गया 40 मिनट्स है टोटल मार्क्स 20 है जुलाई के पेपर है 1 मार्क्स के क्वेश्चन 8 आएंगे तो टाइम वेस्ट ना करते हुए लेट अस स्टार्ट विद फर्स्ट क्वेश्चन। कुलविंदर कौर सा हर मदर्स बोथ मीडियम्स आर कवर इन दिस क्वेश्चन पेपर। कुलविंदर कौर सा हर मदर पुटिंग सम ड्राई लीव्स ऑफ नीम इन कंटेनर कंटेनिंग वीट ग्रेन्स वाई शी डू डेड सो। कुलविंदर कौर ने अपनी माता जी नू कनक नाल भरे धात दे बर्तन विच निम दे सुके पत्ते पौंदे देखिया। कुलविंदर कौर दी माता जी ने अजिहा क्यों किया। फर्स्ट टू मेनटेन द कलर ऑफ ग्रेन्स कनक का रंग खराब ना होवे। दूजा टू इनक्रीज द टेस्ट ऑफ ग्रेन कनक का स्वाद वध जावे। तीजा टू प्रोटेक्ट इट फ्रॉम इनवेस्टेशन ऑफ माइक्रोब्स कनक सूखम जीवियां तो सुरक्षित रहे। नन ऑफ दीज उपरोक्त विचों कोई नहीं। तो बेटा निम के पत्ते आपां एक एक्ट करते हैं एक तरह का जिहड़े सूखम जीवों तो साड़ी कनक नूं सुरक्षित करन लई ते इसलिए साड़ी सी ते ईड़ी ऑप्शन सही है कि निम के पत्ते जां नीम के लीव्स आपां क्यों पाए टू प्रोटेक्ट फ्रॉम इनवेस्टेशन ऑफ माइक्रोब्स जां कनक नूं सूखम जीवों तो सुरक्षित रखन लई। ठीक है बेटा निम के पत्ते असीं इसलिए पाए। सैकेंड क्वेश्चन है हरमन रिलेटिव्स रिसाइड्स इन राजस्थान वेयर स्कैरसिटी ऑफ रेन इज ऑब्जर्व। स्कैरसिटी मतलब रेन बहुत ही घट पैंदी है तुहानूं पता राजस्थान वर्गे इलाकियां च। विच मैथड ऑफ इरीगेशन विल बी मोर इफेक्टिव इन दिस सिचुएशन। हरमन के रिश्तेदार राजस्थान में रहते हैं जिथे वर्खा की होंगी हैं घट होंगी है तो सिंचाई का कौन आधुनिक ढंग जिहड़ा है वह वरतना चाहिए बेटा। ऑप्शनस ए तुहाडी हैगी है स्प्रिंकरल सिस्टम जिन्हों आप फुहारा प्रणाली कहने तो ऑबवियस है कि जी उत्थे जिहड़ा है फुहारा प्रणाली आप इसलिए घट वरतदे हाँ क्योंकि पानी फुहारा प्रणाली भी जिहड़े इलाकों च घट है उस आप घट वरतदे हाँ। ड्रिप सिस्टम तुपका प्रणाली तो ड्रिप सिस्टम बारे तुहानू दसना चाहवांगी कि जिहड़ी इस प्रणाली विच तुपका तुपका करके जड़ा दे नेड़े वाली जगह ते छड्या जांदा है। ये बेसिकली इस प्रणाली विच पानी दा भी एक भी तुपका अजाही नहीं जांदा। ठीक है ना क्यों जदों तुसी तुपका तुपका करके छड़ना है पानी दी कमी वाले खेतरां विच ये प्रणाली एक वरदान है। तो राजस्थान की है वर्खा घट है पानी दे कमी वाला इलाका है तो इसका आंसर की है तुपका प्रणाली। ठीक है बेटा ठीक है अगे गल करांगे तुहाडे नाल। तीजे क्वेश्चन दी रजिंदर टीचर शोड हिम द फॉलोइंग माइक्रो ऑर्गेनिज्म। माइक्रो ऑर्गेनिज्म की सूखम जीव विद द हेल्प ऑफ माइक्रोस्कोप। बेटा डायग्राम दे क्वेश्चंस आन दे बहुत चांसेस है तुहाडे जिहड़ा है दिस इज सैंपल पेपर फाइनल पेपर च तुहाडे डायग्राम दे क्वेश्चंस आन दे बहुत चांसेस है। सो डायग्राम वाले क्वेश्चंस नूं चंगी तरह करियो। रजिंदर दे अध्यापक ने सूखमदर्शी थल्ले उत्ते उस नूं चित्र विच दिखाए अनुसार एक सूखम जीव दिखाया गया इस सूखम जीव का नाम दसो। कहिंदा द फॉलोइंग माइक्रो ऑर्गनिज्म विद द हैल्प ऑफ माइक्रोस्कोप। माइक्रोस्कोप नूं आपां की कहिंदे आ सूखमदर्शी एज शोन इन द फिगर विच ऑर्गनिज्म इज इट। तो यह कौन ऑर्गनिज्म है ऑर्गेनिज्म है हाइड्रा तो नहीं है जी पैरामीशियम तो नहीं है नन ऑफ अबव इट इज अमीबा। ठीक है ना सिंगल सेल्ड ठीक है एक सैली जीव। हु डिस्कवर द वैक्सीनेशन ऑफ प्रिवेंशन ऑफ स्मॉल पॉक्स। ये क्वेश्चन आप पहले भी डिस्कस कर चुके हैं चेचक की रोकथाम लिए किसने टीके की खोज की थी तो चेचक के जड़ा रोकथाम है उस एडवर्ड जीनर ने जी है उसदे वैक्सीनेशन की खोज की जिदा हुण आपां करोना वायरस का वैक्सीनेशन लभ रहे हैं ना बेटा इदा ही चेचक भी एक टाइम ते काफ़ी महामारी फैल गई सी स्मॉल पॉक्स उस टाइम ते एडवर्ड जीनर सी जिन्होंने सानू इस महामारी तो बचाया सी ते अरदास करदे आ रब अगे कि छेती करोना वायरस का भी वैक्सीनेशन लभ जाए और आप अपनी जिंदगी नू ली ते दोबारा जीए। डैश इज़ द फिनोमेना ऑफ मूवमेंट ऑफ स्पीशीज फ्रॉम इट्स ओन हैबिटेट टू अदर हैबिटेट।
ਆਪਣੇ ਜਿਹੜੇ ਆਵਾਸ ਨੂੰ ਛੱਡ ਕੇ ਕੁਝ ਪ੍ਰਜਾਤੀਆਂ ਆਪਣੇ ਕੁਦਰਤੀ ਆਵਾਸ ਛੱਡ ਕੇ ਕਿਸੇ ਹੋਰ ਆਵਾਸ 'ਚ ਜਾਂਦੀਆਂ ਹਨ ਤਾਂ ਬੇਟਾ ਫੌਨਾ ਜੀਵ ਜਗਤ ਨਹੀਂ ਹੈ, ਬਾਇਓਡਾਇਵਰਸਿਟੀ ਨਹੀਂ ਹੈ, ਸੈਂਚੁਰੀ ਨਹੀਂ ਹੈ, ਬੇਸਿਕਲੀ ਦੈਟ ਇਜ਼ ਮਾਈਗ੍ਰੇਸ਼ਨ, ਪ੍ਰਵਾਸ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਜਾਣਾ, ਇਹਨੂੰ ਆਪਾਂ ਮਾਈਗ੍ਰੇਸ਼ਨ ਕਹਿੰਦੇ ਹਾਂ। ਆਪਾਂ ਕੋਈ ਕੋਈ ਮਨੁੱਖ ਵੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਹਾਂ ਤਾਂ ਆਪਾਂ ਕਹਿੰਦੇ ਕਿ ਮਾਈਗ੍ਰੇਟ ਹੋ ਕੇ ਇੱਥੇ ਆਏ ਨੇ। ਸਿਕਸਥ ਕੁਐਸਚਨ ਗਾ ਵੈਰੀ ਈਜ਼ੀ ਕੁਐਸਚਨ, ਆਪਾਂ ਪਹਿਲੇ ਸੈਂਪਲ ਪੇਪਰ 'ਚ ਡਿਸਕਸ ਕੀਤਾ, ਗ੍ਰੀਨ ਕਲਰ ਆਫ ਲੀਵਸ ਇਜ਼ ਡਿਊ ਟੂ ਦਾ ਪ੍ਰੈਜੈਂਸ ਆਫ, ਪੱਤਿਆਂ ਦਾ ਹਰਾ ਵਰਨਕ ਰੰਗ ਕਿਸ ਵਰਨਕ ਕਾਰਕ ਹੁੰਦਾ ਹੈ ਤਾਂ ਬੇਟਾ ਮਾਈਟੋਕੋਂਡਰਾ ਕਰਕੇ ਨਹੀਂ ਹੁੰਦਾ, ਰਾਈਬੋਸੋਮਸ ਕਰਕੇ ਨਹੀਂ ਹੁੰਦਾ, ਕਲੋਰੋਪਲਾਸਟ ਕਰਕੇ ਨਹੀਂ ਹੁੰਦਾ, ਕਲੋਰੋਫਿਲ ਕਰਕੇ ਪੱਤਿਆਂ ਦਾ ਜਿਹੜਾ ਹਰਾ ਰੰਗ ਹੁੰਦਾ ਹੈ। ਹੈਨ ਐਗ ਇਜ਼, ਮੁਰਗੀ ਦਾ ਅੰਡਾ ਕੀ ਹੈ? ਟਿਸ਼ੂ ਨਹੀਂ ਹੈ ਜੀ, ਟਿਸ਼ੂ ਨਹੀਂ ਹੈ, ਔਰਗਨ ਨਹੀਂ, ਔਰਗਨ ਨਹੀਂ, ਔਰਗਨ ਸਿਸਟਮ ਵੀ ਨਹੀਂ, ਅੰਗ ਪ੍ਰਣਾਲੀ ਵੀ ਨਹੀਂ, ਸੈੱਲ ਹੈ। ਠੀਕ ਹੈ, ਕੀ ਹੈ? ਸੈੱਲ ਹੈ। ਗੁਰਮੀਤ ਸਾ ਅ ਮਾਈਕਰੋ ਔਰਗਨਿਜ਼ਮ ਇਨ ਹਿਜ਼ ਸਕੂਲ ਲੈਬ, ਗੁਰਮੀਤ ਨੇ ਕੀ ਕੀਤਾ ਜੀ, ਇੱਕ ਮਾਈਕਰੋ ਔਰਗਨਿਜ਼ਮ, ਇੱਕ ਸੂਖਮ ਜੀਵ ਦੇਖਿਆ, ਕਿੱਥੇ ਦੇਖਿਆ? ਆਪਣੀ ਸਕੂਲ ਦੀ ਲੈਬ 'ਚ। ਵਿਚ ਆਫ ਦਾ ਮਾਈਕਰੋ ਔਰਗਨਿਜ਼ਮ ਰਿਪ੍ਰੋਡਿਊਸ ਬਾਈ ਬਡਿੰਗ, ਬਡਿੰਗ ਦੇ ਨਾਲ ਕਿਹੜਾ ਮਾਈਕਰੋ ਔਰਗਨਿਜ਼ਮ ਇਹਦਾ ਪੈਰਾਮੇਸ਼ੀਅਮ ਨਹੀਂ ਕਰਦਾ ਬੇਟਾ, ਸਪਾਇਰੋਗੈਰਾ ਨਹੀਂ ਕੀਤਾ, ਮਿਲਬੰਗ ਨਹੀਂ ਕਰਦਾ, ਹਾਈਡਰਾ, ਹਾਈਡਰਾ ਆਪਾਂ ਕਹਿੰਦੇ ਹਾਈਡਰਾ ਜਿਹੜਾ ਹੈ ਉਹ ਬਡਿੰਗ ਦੇ ਨਾਲ ਰੀਪ੍ਰੋਡਿਊਸ ਕਰਦਾ ਹੈ, ਜਿਹੜਾ ਹਾਈਡਰਾ ਹੈ ਉਹ ਬਡਿੰਗ ਦੇ ਨਾਲ ਪ੍ਰਜਨਨ ਕਰਦਾ ਹੈ। ਠੀਕ ਹੈ ਬੇਟਾ, ਅੱਗੇ ਆ ਗਏ ਤੁਹਾਡੇ 2 ਨੰਬਰ ਦੇ ਕੁਐਸਚਨ ਐਂਡ ਵੈਰੀ ਇੰਪੋਰਟੈਂਟ ਕੁਐਸਚਨ, ਰਾਈਟ ਦਾ ਨੇਮ ਆਫ 2 ਇਰੀਗੇਸ਼ਨ ਮੈਥਡਸ, ਜਿਹੜੇ ਆਪਾਂ 2 ਇਰੀਗੇਸ਼ਨ ਯਾਨੀ ਸਿੰਚਾਈ ਦੇ 2 ਮੈਥਡ ਲਿਖਣੇ ਆ, ਮੈਂ ਇਹਨਾਂ ਨੂੰ ਫਾਈਫਰਗੇਟ ਕਰ ਲੈਂਦੀ ਹਾਂ ਫੋਰ ਇੰਗਲਿਸ਼ ਮੀਡੀਅਮ ਐਜ਼ ਵੈਲ ਐਜ਼ ਪੰਜਾਬੀ ਮੀਡੀਅਮ। ਸਿੰਚਾਈ ਯਾਨੀ ਇਰੀਗੇਸ਼ਨ ਦੇ ਆਪਾਂ 2 ਮੈਥਡਸ ਲਿਖਣੇ ਆ, 2 ਸਿੰਚਾਈ ਦੇ ਢੰਗ ਲਿਖਣੇ ਆ ਜਿਹੜੇ ਸਾਡੇ ਲਈ ਸਹਾਇਕ ਹਨ। ਤਾਂ ਬੇਟਾ ਪਹਿਲਾ ਜਿਹੜਾ ਹੈ, ਪਹਿਲੇ ਤਾਂ ਤੁਸੀਂ ਦੱਸ, ਇਹਨਾਂ ਨੇ 2 ਇਰੀਗੇਸ਼ਨ ਮੈਥਡਸ ਹੀ ਪੁੱਛਿਆ ਤਾਂ ਤੁਸੀਂ ਦੱਸ ਦਿਓ ਜੀ, ਹੁਣੇ ਮੈਂ ਡਿਸਕਸ ਵੀ ਕੀਤੇ ਆ ਤੁਹਾਡੇ ਨਾਲ, ਫੁਹਾਰਾ ਪ੍ਰਣਾਲੀ ਸਪ੍ਰਿੰਕਲ ਮੈਥਡ ਇਹਨੂੰ ਕਹਿੰਦੇ ਆ। ਅਤੇ ਫੁਹਾਰਾ ਪ੍ਰਣਾਲੀ 'ਚ ਤੁਸੀਂ ਕੀ ਲਿਖੋਗੇ ਪਿਆਰੇ ਵਿਦਿਆਰਥੀਓ? ਫੁਹਾਰਾ ਪ੍ਰਣਾਲੀ 'ਚ ਤੁਸੀਂ ਲਿਖੋਗੇ ਕਿ ਇਸ ਵਿੱਚ ਲੰਬਾਤਮਕ ਰੂਪ ਵਿੱਚ ਖੜੀਆਂ ਪਾਈਪਾਂ ਦੇ ਸਿਰੇ 'ਤੇ ਘੁੰਮਣ ਵਾਲੀਆਂ ਨੋਜ਼ਲਾਂ ਫਿੱਟ ਕਰਕੇ ਇੱਕ ਮੁੱਖ ਪਾਈਪ ਰਾਹੀਂ ਪਾਣੀ, ਇੱਦਾਂ ਮੇਨ ਗੱਲ ਤੁਸੀਂ ਲਿਖੋਗੇ ਇਹਦੇ ਕਿ ਪਾਣੀ ਜਿਹੜਾ ਹੈ ਉਹ ਵਰਖਾ ਵਾਂਗ ਛੱਡਿਆ ਜਾਂਦਾ, ਜਿੱਦਾਂ ਮੀਂਹ ਨਹੀਂ ਪੈ ਰਿਹਾ, ਵਰਖਾ ਵਾਂਗ ਛਿੜਕਿਆ ਜਾ ਸਕਦਾ ਹੈ, ਪਾਣੀ ਹੈ ਜਿਹੜਾ ਉਹ ਵਰਖਾ ਵਾਂਗ ਛਿੜਕਿਆ ਜਾਂਦਾ ਹੈ। ਠੀਕ ਹੈ ਬੇਟਾ, ਪਾਣੀ ਕਿਹਦੇ ਵਰਗੂ ਛਿੜਕਿਆ ਜਾਂਦਾ ਹੈ? ਵਰਖਾ ਵਾਂਗੂ। ਅਤੇ ਦੂਜੇ ਪਾਸੇ ਜੇ ਆਪਾਂ ਕਹੀਏ ਤੁਬਕਾ ਪ੍ਰਣਾਲੀ, ਜਿਹੜੀ ਮੈਂ ਹੁਣੇ ਕਹੀ ਤੁਹਾਨੂੰ ਰਾਜਸਥਾਨ 'ਚ ਆਪਾਂ ਮੋਸਟਲੀ ਯੂਜ਼ ਕਰਦੇ ਹਾਂ, ਬਿਕੋਜ਼ ਦੇਰ ਇਜ਼ ਅ ਸ਼ੋਰਟੇਜ ਆਫ ਵਾਟਰ ਇਨ ਦੈਟ ਏਰੀਆ, ਸਕੇਅਰਸਿਟੀ ਆਫ ਵਾਟਰ। ਤਾਂ ਤੁਬਕਾ ਪ੍ਰਣਾਲੀ ਆਪਾਂ ਕਿੱਦਾਂ ਯੂਜ਼ ਕਰਦੇ ਹਾਂ? ਤੁਬਕਾ ਤੁਬਕਾ ਕਰਕੇ ਸਿਰਫ ਪੌਦਿਆਂ ਦੀਆਂ ਜੜ੍ਹਾਂ ਨੂੰ ਪਾਣੀ ਦਿੰਦੇ ਹਾਂ, ਤੁਬਕਾ ਤੁਬਕਾ ਕਰਕੇ ਆਪਾਂ ਸਿਰਫ ਕੀ ਕਰਦੇ ਹਾਂ? ਪੌਦਿਆਂ ਦੀ ਜੜ੍ਹਾਂ ਨੂੰ ਪਾਣੀ ਦਿੰਦੇ ਹਾਂ, ਪੌਦਿਆਂ ਦੀ ਜੜ੍ਹਾਂ ਨੂੰ ਪਾਣੀ ਦਿੰਦੇ ਹਾਂ। ਮਤਲਬ ਇਹੀ 2 ਤਰੀਕੇ ਹੈ ਜਿਹੜੇ ਆਪਾਂ ਸਿੰਚਾਈ ਲਈ ਆਪਾਂ ਯੂਜ਼ ਕਰਦੇ ਹਾਂ, ਅਤੇ ਆਪਾਂ ਇਹਨਾਂ ਨੂੰ ਜਿਹੜਾ ਹੈ ਕਿ ਪੌਦਿਆਂ ਨੂੰ ਪਾਣੀ ਦਿੰਦੇ ਹਾਂ ਬਾਏ ਫੁਹਾਰਾ ਪ੍ਰਣਾਲੀ, ਔਰ ਜਿਨ੍ਹਾਂ ਨੂੰ ਆਪਾਂ ਕਹਾਂਗੇ ਇੰਗਲਿਸ਼ 'ਚ ਆਪਾਂ ਕਹਾਂਗੇ ਇਹਨੂੰ ਸਪ੍ਰਿੰਕਲਰ ਸਿਸਟਮ, ਠੀਕ ਹੈ ਨਾ, ਸਪ੍ਰਿੰਕਲਰ ਸਿਸਟਮ। ਠੀਕ ਹੈ, ਇਹਦੇ 'ਚ ਆਪਾਂ ਇੰਗਲਿਸ਼ 'ਚ ਵੀ ਲਿਖ ਸਕਦੇ ਹਾਂ ਕਿ ਅੰਡਰ ਇਨ ਦਿਸ ਮੈਥਡ, ਜਿੱਦਾਂ ਲੰਬਾਤਮਕ ਕਿਹਾ ਅਤੇ ਪਰਪੈਂਡੀਕੂਲਰ ਪਾਈਪਸ ਆਪਾਂ ਯੂਜ਼ ਕਰ ਸਕਦੇ ਹਾਂ ਮੇਨਲੀ, ਅਤੇ ਬੇਸਿਕਲੀ ਰੋਟੇਟਿੰਗ ਨੋਜ਼ਲਸ ਲਾ ਕੇ ਇੱਕ ਤਰ੍ਹਾਂ ਸਪ੍ਰਿੰਕਲਡ ਜਿਹੜਾ ਪਾਣੀ ਦੇ ਸਕਦੇ ਹਾਂ ਕ੍ਰੋਪਸ ਨੂੰ। ਠੀਕ ਹੈ ਬੇਟਾ, ਅਤੇ ਜੇ ਮੈਂ ਗੱਲ ਕਰਾਂ ਸੈਕਿੰਡ ਡ੍ਰਿਪ ਵਾਟਰ ਦੀ, ਤਾਂ ਇਹ 'ਚ ਤਾਂ ਡ੍ਰੋਪ ਵਾਈਜ਼ ਜਿਹੜਾ ਹੈ ਆਪਾਂ ਉਸਦੀ ਰੂਟਸ ਨੂੰ ਕੀ ਹੈ ਪਾਣੀ ਦੇਵਾਂਗੇ। ਠੀਕ ਹੈ ਨਾ, ਵਾਟਰ ਇਜ਼ ਨੋਟ ਵੇਸਟਡ ਐਟ ਆਲ। ਠੀਕ ਹੈ, ਵਾਟਰ ਇਜ਼ ਨੋਟ ਵੇਸਟਡ ਹੈ, ਇਜ਼ ਨੋਟ ਵੇਸਟਡ ਐਟ ਆਲ, ਐਂਡ ਯੂ ਕੈਨ ਮੇ ਵੇਸਟਡ ਐਟ ਆਲ, ਐਂਡ ਯੂ ਕੈਨ ਆਲਸੋ ਰਾਈਟ ਦੈਟ ਇਟ ਇਜ਼ ਬੂਮ ਫੋਰ ਦਾ ਰੀਜਨ ਵੇਅਰ ਅਵੇਲੇਬਿਲਟੀ ਆਫ ਵਾਟਰ ਇਜ਼ ਪੂਅਰ, ਜਿੱਥੇ ਪਾਣੀ ਦੀ ਜਿਹੜੀ ਅਵੇਲੇਬਿਲਟੀ ਹੈ ਉਹ ਪੂਅਰ ਹੈ, ਉਸ ਏਰੀਆਜ਼ ਲਈ ਇਹ ਤੁਸੀਂ ਯੂਜ਼ ਕਰ ਸਕਦੇ ਹੋ। ਠੀਕ ਹੈ ਪਿਆਰੇ ਵਿਦਿਆਰਥੀਓ, ਨਾਓ ਵਟ ਇਜ਼ ਯੂਅਰ ਨੈਕਸਟ ਕੁਐਸਚਨ, ਵੈਰੀ ਈਜ਼ੀ ਕੁਐਸਚਨ ਜਿਹੜਾ ਹੈ, ਇਹਨੂੰ ਮੈਂ ਪਹਿਲੇ ਅਗਰ ਤੁਸੀਂ ਕਹਿੰਦੇ ਹੋ ਤਾਂ ਇੰਗਲਿਸ਼ 'ਚ ਹੀ ਐਕਸਪਲੇਨ ਕਰ ਦਿੰਦੀ ਹਾਂ। ਵਟ ਇਫੈਕਟ ਡਜ਼ ਦਾ ਡੀਫੋਰੈਸਟੇਸ਼ਨ ਹੈਵ ਔਨ ਦਾ ਵਾਈਲਡ ਲਾਈਫ, ਡੀਫੋਰੈਸਟੇਸ਼ਨ ਦਾ ਵਾਈਲਡ ਲਾਈਫ 'ਤੇ ਕੀ ਪ੍ਰਭਾਵ ਪਏਗਾ? ਜੰਗਲਾਂ ਦੀ ਕਟਾਈ, ਸਭ ਤੋਂ ਪਹਿਲੇ ਤਾਂ ਤੁਹਾਨੂੰ ਇੱਥੋਂ ਹੀ ਕਲੀਅਰ ਹੋ ਗਿਆ ਕਿ ਡੀਫੋਰੈਸਟੇਸ਼ਨ ਕੀ ਹੁੰਦਾ ਹੈ। ਡੀਫੋਰੈਸਟੇਸ਼ਨ ਹੁੰਦਾ ਜੰਗਲਾਂ ਦੀ ਕਟਾਈ ਕਾਰਨ ਜੰਗਲੀ ਜੀਵ ਜੰਤੂ ਜਿਹੜੇ ਹੈ ਉਹਨਾਂ 'ਤੇ ਕੀ ਪ੍ਰਭਾਵ ਪਏਗਾ? ਤਾਂ ਇੰਗਲਿਸ਼ ਮੀਡੀਅਮ ਯੂ ਕੈਨ ਮੇਨਲੀ ਰਾਈਟ ਕਿ ਉਹਨਾਂ ਦੇ ਹੈਬੀਟੇਟਸ ਹੈ, ਉਹਨਾਂ ਦੀਆਂ ਰਹਿਣ ਵਾਲੀਆਂ ਜਿਹੜੀਆਂ ਜਗ੍ਹਾਵਾਂ ਹੈ
ਆਫ ਮੈਨੀ ਵਾਇਲਡ ਐਨੀਮਲਸ ਡਿਸਟਰੋਏ ਹੋ ਜਾਣਗੀਆਂ ਹੈ ਨਾ, ਜੇ ਤੁਸੀਂ ਪੇੜ ਕੱਟੀ ਜਾਓਗੇ ਤਾਂ ਉਹਨਾਂ ਦੀਆਂ ਜਿਹੜੀਆਂ ਰਹਿਣ ਵਾਲੀਆਂ ਜਗ੍ਹਾ ਹੈ ਉਹ ਖਤਮ ਹੋ ਜਾਣਗੀਆਂ, ਠੀਕ ਹੈ ਨਾ। ਦੇ ਆਰ ਲੈਫਟ ਟੂ ਡਾਏ ਵਿਦਆਊਟ ਦੇਅਰ ਨੈਚੁਰਲ ਸ਼ੈਲਟਰ, ਕਿ ਉਹ ਮਰ ਜਾਣਗੇ। ਕਿਉਂ ਮਰ ਜਾਣਗੇ? ਦੇ ਆਰ ਜਸਟ ਲੈਫਟ ਟੂ ਡਾਏ, ਮਤਲਬ ਕਿਉਂ, ਵਿਦਆਊਟ, ਜਦੋਂ ਉਹਨਾਂ ਦਾ ਨੈਚੁਰਲ ਹੈਬੀਟੇਟ ਉਹਨਾਂ ਨੂੰ ਨਹੀਂ ਮਿਲੇਗਾ ਤਾਂ ਉਹਨਾਂ ਦੀ ਡੈਥ ਓਬਵੀਅਸ ਹੈ ਕਿ ਪੋਸੀਬਲ ਹੈ ਵਿਦਆਊਟ ਦੇਅਰ ਨੈਚੁਰਲ ਸ਼ੈਲਟਰ। ਓਕੇ ਡੀਅਰ ਸਟੂਡੈਂਟਸ, ਯੂ ਕੈਨ ਰਾਈਟ ਇਟ ਇਨ ਇੰਗਲਿਸ਼, ਹੈ ਨਾ, ਕਿ ਉਹਨਾਂ ਦਾ ਜਿਹੜਾ ਨੈਚੁਰਲ ਸ਼ੈਲਟਰ ਹੈ ਉਹਨਾਂ ਕਰਕੇ ਜਿਹੜੀ ਉਹਨਾਂ ਦੀ ਐਗਜ਼ਿਸਟੈਂਸ ਹੈ ਉਹ ਜਿਹੜੀ ਹੈ ਖਤਮ ਹੋ ਸਕਦੀ ਹੈ। ਕਾਫੀ ਗੱਲਾਂ ਤੁਸੀਂ ਇਹਦੇ ਵਿੱਚ ਲਿਖ ਸਕਦੇ ਹੋ, ਤੁਸੀਂ ਅਗਰ ਚਾਹੋ ਕਿ ਬੇਸਿਕਲੀ ਜਿਹੜੀ ਵਾਈਲਡ ਲਾਈਫ ਹੈ ਦੈਟ ਇਜ਼ ਟੋਟਲੀ ਡਿਪੈਂਡ ਅਪੋਨ ਦ ਵਾਈਲਡ ਦਿਸ ਵਾਈਲਡ ਲਾਈਫ ਇਜ਼ ਟੋਟਲੀ ਡਿਪੈਂਡ ਅਪੋਨ ਦਾ ਯੂ ਕੈਨ ਸੇ ਫੋਰੈਸਟ, ਅਤੇ ਜੇ ਤੁਸੀਂ ਡੀਫੋਰੈਸਟੇਸ਼ਨ ਵਾਲੇ ਪਾਸੇ ਚੱਲੋਗੇ ਤਾਂ ਜਿਹੜੀ ਵਾਈਲਡ ਲਾਈਫ ਹੈ ਉਹਨੂੰ ਬਹੁਤ ਜ਼ਿਆਦਾ ਕੀ ਹੋਏਗਾ, ਉਹਨੂੰ ਬਹੁਤ ਜ਼ਿਆਦਾ ਨੁਕਸਾਨ ਹੋਏਗਾ, ਜਿਹਦਾ ਸਾਨੂੰ ਕੀ ਹੈ ਕਿ ਲੌਂਗ ਰਨ 'ਚ ਵੀ ਸਾਨੂੰ ਵੀ ਪ੍ਰੋਬਲਮਸ ਆ ਸਕਦੀਆਂ। ਜਿੱਦਾਂ ਕਿ ਪੰਜਾਬੀ 'ਚ ਤੁਸੀਂ ਲਿਖ ਸਕਦੇ ਹੋ ਕੀ ਹੋਏਗਾ ਪੰਜਾਬੀ ਦੇ ਵਿੱਚ, ਤੁਸੀਂ ਜੰਗਲੀ ਜੀਵਾਂ 'ਤੇ ਕੀ ਪ੍ਰਭਾਵ ਹੋਏਗਾ ਜੰਗਲਾਂ ਦੀ ਕਟਾਈ ਦਾ, ਕਿ ਜੰਗਲਾਂ ਦੀ ਕਟਾਈ ਕਾਰਨ ਕੀ ਹੋਏਗਾ, ਵਾਤਾਵਰਨ ਦਾ ਸੰਤੁਲਨ ਹੈ ਜਿਹੜਾ ਉਹ ਵਿਗੜ ਜਾਏਗਾ, ਹੈ ਨਾ, ਵਾਤਾਵਰਨ ਦਾ ਸੰਤੁਲਨ ਵਿਗੜ ਜਾਏਗਾ, ਅਤੇ ਜਿਹਦੇ ਕਰਕੇ ਕੀ ਹੋਏਗਾ, ਸੰਤੁਲਿਤ ਵਿਗੜ ਜਾਏਗਾ, ਜਿਹਦੇ ਕਰਕੇ ਜਿਹੜੇ ਜੰਗਲੀ ਹੈ, ਇੱਥੇ ਬੇਟਾ ਪਰਟੀਕੁਲਰਲੀ ਜੰਗਲੀ ਜੰਤੂਆਂ 'ਤੇ ਪ੍ਰਭਾਵ ਲਿਖਿਆ, ਜਿਨ੍ਹਾਂ ਦਾ ਜੰਗਲੀ ਜੰਤੂਆਂ ਦਾ ਆਵਾਸ ਜਿਹੜਾ ਹੈ ਉਹ ਖਤਮ ਹੋ ਜਾਏਗਾ, ਠੀਕ ਹੈ, ਖਤਮ ਹੋ ਜਾਏਗਾ, ਠੀਕ ਹੈ, ਅਤੇ ਉਹਨਾਂ ਦੀ ਜਿਹੜੀ ਹੈ ਮੌਤ ਹੋਣੀ ਸ਼ੁਰੂ ਹੋ ਜਾਏਗੀ। ਉਹਨਾਂ ਦੀ ਕੀ ਹੋਣੀ ਸ਼ੁਰੂ ਹੋ ਜਾਏਗੀ? ਉਹਨਾਂ ਦੀ ਮੌਤ ਹੋਣੀ ਸ਼ੁਰੂ ਹੋ ਜਾਏਗੀ। ਸੋ ਦੀਜ਼ ਆਰ ਦਾ ਕੁਐਸਚਨਸ ਜਿਹੜੇ ਤੁਸੀਂ ਆਪਾਂ ਉੱਥੇ ਲਿਖਣੇ ਹੈ, ਹੈ ਨਾ ਬੇਟਾ। ਵਟ ਇਜ਼ ਦਾ ਨੈਕਸਟ ਥਿੰਗ, ਜਿਹੜਾ 11ਵਾਂ ਕੁਐਸਚਨ ਹੈ ਤੁਹਾਡਾ, ਉਹ ਤੁਹਾਨੂੰ ਪੁੱਛਿਆ ਗਿਆ ਹੈ, ਠੀਕ ਹੈ। ਲੇਬਲ ਦਾ ਪਾਰਟ ਏ ਬੀ ਸੀ ਡੀ ਆਫ ਦਾ ਪਲਾਂਟ ਸੈੱਲ, ਔਰ ਪਲਾਂਟ ਸੈੱਲ ਦੇ ਪਾਰਟ ਜਿਹੜੇ ਹੈ ਅਸੀਂ ਉਹ ਲੇਬਲ ਕਰਾਂਗੇ ਅਤੇ ਦੱਸਾਂਗੇ ਕਿ ਕਿਹੜੇ ਕਿਹੜੇ ਹੈ। ਬੇਟਾ ਏ ਬੀ ਸੀ ਡੀ ਇਹਨਾਂ ਨੇ ਪੁੱਛਿਆ ਹੈ, ਤਾਂ ਤੁਹਾਨੂੰ ਪਤਾ ਹੈ ਕਿ ਜਿਹੜੀ ਬਾਹਰਲੀ ਲੇਅਰ ਹੈ, ਮੈਂ ਇੱਕ ਵਾਰੀ ਪਹਿਲੇ ਵੀ ਕਰਵਾਇਆ ਸੀ ਕਿ ਇਹਨੂੰ ਸੈੱਲ ਭਿੱਤੀ ਕਹਿੰਦੇ ਹਾਂ, ਠੀਕ ਹੈ ਨਾ ਬੇਟਾ। ਜਿਹੜੀ ਬਾਹਰਲੀ ਸੈੱਲ ਹੈ ਉਹਨੂੰ ਕੀ ਕਹਿੰਦੇ ਹਾਂ ਆਪਾਂ? ਸੈੱਲ ਭਿੱਤੀ, ਠੀਕ ਹੈ ਨਾ। ਅਤੇ ਮੈਂ ਤੁਹਾਨੂੰ ਉਦੋਂ ਵੀ ਇਹ ਗੱਲ ਸਮਝਾਈ ਸੀ ਕਿ ਜਿਹੜੀ ਖਾਲੀ ਜਗ੍ਹਾ ਹੈ, ਬੇਸਿਕਲੀ ਜਿਹੜੀ ਖਾਲੀ ਜਗ੍ਹਾ ਹੈ ਉਹਨੂੰ ਆਪਾਂ ਰਸਦਾਨੀ ਕਹਿੰਦੇ ਹਾਂ, ਠੀਕ ਹੈ। ਉਹਨੂੰ ਕੀ ਕਹਿੰਦੇ ਹਾਂ ਆਪਾਂ? ਰਸਦਾਨੀ। ਯੂ ਕੈਨ ਰਾਈਟ ਹੇਅਰ ਰਸਦਾਨੀ, ਠੀਕ ਹੈ। ਵੈਕਿਊਲ ਹੈ ਬੇਸਿਕਲੀ ਖਾਲੀ ਜਿਹੜੀ ਜਗ੍ਹਾ ਹੈ, ਠੀਕ ਹੈ। ਉਹ ਤੋਂ ਬਾਅਦ ਜੇ ਅਗਲੀ ਗੱਲ ਕਰੀਏ ਸੀ ਦੀ, ਤਾਂ ਸੀ ਤੁਹਾਨੂੰ ਪਤਾ ਹੈ ਕੀ ਹੁੰਦਾ ਹੈ ਬੇਟਾ? ਸੀ ਕੀ ਹੁੰਦਾ ਹੈ? ਕੇਂਦਰਕ। ਸੀ ਕੀ ਹੁੰਦਾ ਹੈ? ਕੇਂਦਰਕ, ਠੀਕ ਹੈ ਪਿਆਰੇ ਵਿਦਿਆਰਥੀਓ। ਸੀ ਜਿਹੜਾ ਹੈ ਕੇਂਦਰਕ ਹੁੰਦਾ ਹੈ। ਅੱਗੇ ਬਾਕੀ ਉਹਨੇ ਜਿਹੜੇ ਛੋਟੇ ਛੋਟੇ ਡੋਟਸ ਤੁਹਾਨੂੰ ਪੁੱਛੇ ਹਨ, ਠੀਕ ਹੈ ਨਾ, ਉਹਨਾਂ ਨੂੰ ਵੀ ਤੁਸੀਂ ਲਿਖ ਸਕਦੇ ਹੋ ਕੀ ਹੈ ਉਹ, ਠੀਕ ਹੈ ਨਾ। ਅਤੇ ਉਹ ਤੁਸੀਂ ਲਿਖ ਸਕਦੇ ਹੋ ਕਿ ਕੀ ਹੈ ਇਹ? ਸੈੱਲ ਦਰਵ ਹੈ। ਕੀ ਹੈ? ਸੈੱਲ ਦਰਵ। ਛੋਟੇ ਛੋਟੇ ਜਿਹੜੇ ਡੋਟਸ ਹਨ ਇਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ? ਇਹਨਾਂ ਨੂੰ ਆਪਾਂ ਕਹਿੰਦੇ ਹਾਂ ਸੈੱਲ ਦਰਵ, ਯਾਨੀ ਏ ਬੀ ਸੀ ਡੀ ਅੱਧੇ ਅੱਧੇ ਮਾਰਕਸ ਦਾ ਪਾਠ ਹੈ। ਔਰ ਜਦੋਂ ਤੁਸੀਂ ਅੱਧਾ ਅੱਧਾ ਪਾਠ ਲਿਖ ਲਓਗੇ ਅੱਧੇ ਅੱਧੇ ਮਾਰਕਸ ਦਾ, ਤਾਂ ਤੁਹਾਨੂੰ ਜਿਹੜੇ ਹੈ ਉਹ ਫੁੱਲ ਨੰਬਰ ਮਿਲ ਜਾਣਗੇ। ਫੁੱਲ ਨੰਬਰ ਇਸ ਲਈ ਮਿਲ ਜਾਣਗੇ ਕਿਉਂਕਿ ਤੁਸੀਂ ਚਾਰੋ ਪਾਰਟਸ ਲਿਖ ਲਏ, ਜਿੱਦਾਂ ਸੈੱਲ ਭਿੱਤੀ ਨੂੰ ਆਪਾਂ ਕਹਿ ਦਿੰਦੇ ਹਾਂ ਸੈੱਲ ਵਾਲ, ਅਤੇ ਜਿਹੜੀ ਅੰਦਰਲੀ ਹੈ ਉਹਨੂੰ ਆਪਾਂ ਕਹਿ ਦਾਂਗੇ ਸੈੱਲ ਮੈਂਬਰੇਨ, ਠੀਕ ਹੈ ਨਾ ਬੇਟਾ। ਉਹ ਤੋਂ ਬਾਅਦ ਇਹਨੂੰ ਕਹਿ ਦਾਂਗੇ ਰਸਦਾਨੀ ਨੂੰ ਆਪਾਂ ਵੈਕਿਊਲ, ਠੀਕ ਹੈ। ਮੈਂ ਜਿੱਦਾਂ ਤੁਹਾਨੂੰ ਦੱਸਤਾ ਕੇਂਦਰਕ, ਦਿਸ ਇਜ਼ ਕਾਲਡ ਨਿਊਕਲੀਅਸ, ਠੀਕ ਹੈ। ਔਰ ਉਹ ਤੋਂ ਬਾਅਦ ਇਹਨੂੰ ਆਪਾਂ ਕੀ ਕਹਿ ਦਾਂਗੇ ਸੈੱਲ ਦਰਵ ਨੂੰ? ਸਾਈਟੋਪਲਾਸਮ। ਕੀ ਕਹਿ ਦਾਂਗੇ? ਸਾਈਟੋਪਲਾਸਮ, ਠੀਕ ਹੈ। ਇਹ ਪਾਰਟ ਜਿਹੜੇ ਮੈਂ ਹੈ ਉਹ ਲੇਬਲ ਕਰ ਦਿੱਤੇ ਹੈ ਜੋ ਤੁਹਾਨੂੰ ਪੇਪਰ 'ਚ ਪੁੱਛਿਆ ਗਿਆ ਹੈ। ਹਾਂ ਜੇ ਬੇਸਿਕਲੀ ਦਿਸ ਇਜ਼ ਨੋਟ ਕਲੀਅਰ, ਤਾਂ ਜੇ ਸੈੱਲ ਭਿੱਤੀ, ਸੈੱਲ ਵਾਲ ਇਜ਼ ਬੇਸਿਕਲੀ ਬਾਹਰਲੀ, ਜੇ ਅੰਦਰ ਹੈ ਤਾਂ ਸੈੱਲ ਮੈਂਬਰੇਨ ਹੁੰਦੇ ਹੈ ਤੁਹਾਡੀ। ਸੋ ਇੱਥੇ ਜ਼ਿਆਦਾ ਕਨਫਿਊਜ਼ ਨਹੀਂ ਹੋਣਾ ਤੁਸੀਂ, ਠੀਕ ਹੈ। ਅੱਗੇ ਆ ਜਾਓ ਜੀ ਬੇਟਾ, ਅੱਗੇ ਮੇਰੀ ਗੱਲ ਸੁਣੋ। ਜੇ ਸੈੱਲ ਵਾਲ ਵਾਲੇ ਹੈ ਤਾਂ ਯੂ ਕੈਨ ਸੇ ਦੈਟ ਜਿਹੜੀ ਇਹ ਅੰਦਰ ਤੁਹਾਨੂੰ ਪੁੱਛੀ ਗਈ ਹੈ ਨਾ ਅੰਦਰ, ਤਾਂ ਇੱਥੇ ਤੁਸੀਂ ਸੈੱਲ ਮੈਂਬਰੇਨ ਲਿਖ ਸਕਦੇ ਹੋ, ਠੀਕ ਹੈ। ਚਲੋ ਬੇਟਾ ਅੱਗੇ ਆ ਜਾਓ ਤੁਹਾਡੇ। ਵਟ ਆਰ ਐਂਟੀਬਾਇਓਟਿਕਸ? ਬਹੁਤ ਇੰਪੋਰਟੈਂਟ ਕੁਐਸਚਨ ਹੈ। ਪ੍ਰਤੀਜੈਵਿਕ ਦਵਾਈਆਂ ਕੀ ਹੁੰਦੀਆਂ ਹਨ, ਅਤੇ ਇਹ ਬੇਸਿਕਲੀ ਸਾਨੂੰ ਕੀ ਪ੍ਰੀਕੋਸ਼ਨਸ ਲੈਣੀਆਂ ਚਾਹੀਦੀਆਂ ਜਦੋਂ ਅਸੀਂ ਇਹ ਦਵਾਈਆਂ ਲੈਂਦੇ ਹਾਂ? ਬੇਟਾ ਪ੍ਰਤੀਜੈਵਿਕ ਦਵਾਈਆਂ ਲਈ ਸਾਨੂੰ ਬਹੁਤ ਜ਼ਿਆਦਾ ਪ੍ਰੀਕੋਸ਼ਨਸ ਲੈਣੀਆਂ ਪੈਂਦੀਆਂ। ਤੁਸੀਂ ਬਿਨਾਂ ਡਾਕਟਰ ਦੀ ਸਲਾਹ ਤੋਂ ਐਂਟੀਬਾਇਓਟਿਕ ਦਵਾਈਆਂ ਜਿਹੜੀਆਂ ਉਹ ਨਹੀਂ ਖਾ ਸਕਦੇ, ਠੀਕ ਹੈ ਨਾ।
ਤੇ ਆ ਜਾਓ ਇਹਨਾਂ ਦਾ ਛੇਤੀ ਕਰੀਏ ਪ੍ਰਤੀ ਜੈਵਿਕ ਦਵਾਈਆਂ ਦਾ ਕਿ ਉਹ ਪਹਿਲੇ ਤੋਂ ਕਿਹੜੀਆਂ 3 marks ਦਾ ਇਸ ਲਈ ਤੁਹਾਨੂੰ ਥੋੜ੍ਹਾ ਵੱਡਾ ਲਿਖਣਾ ਪਏਗਾ ਉਹ ਦਵਾਈਆਂ ਜੋ ਸਾਨੂੰ ਬਿਮਾਰੀਆਂ ਉਹ ਦਵਾਈਆਂ ਜੋ ਜਿਹੜੀਆਂ ਹੈ ਬਿਮਾਰੀ ਫੈਲਾਉਣ ਤੋਂ ਨਾ ਬਿਮਾਰੀ ਫੈਲਾਉਣ ਵਾਲੇ ਜਿਹੜੇ ਸੂਖਮ ਜੀਵ ਹੈ ਬਿਮਾਰੀ ਫੈਲਾਉਣ ਵਾਲੇ ਜਿਹੜੇ ਸੂਖਮ ਜੀਵਾਂ ਨੂੰ ਜਾਂ ਤਾਂ ਮਾਰ ਦਿੰਦੀਆਂ ਹੈ ਜਾਂ ਵਾਧੇ ਨੂੰ ਰੋਕ ਦਿੰਦੀਆਂ ਨੂੰ ਜਾਂ ਤਾਂ ਮਾਰ ਦਿੰਦੀਆਂ ਹਨ ਜਾਂ ਤਾਂ ਮਾਰ ਦਿੰਦੀਆਂ ਹਨ ਅਤੇ ਜਾਂ ਕੀ ਕਰਦੀਆਂ ਹਨ ਉਹਨਾਂ ਦੇ ਵਾਧੇ ਨੂੰ ਰੋਕ ਦਿੰਦੀਆਂ ਹਨ ਉਹਨਾਂ ਦੇ ਵਾਧੇ ਨੂੰ ਰੋਕ ਦਿੰਦੀਆਂ ਹਨ ਵਾਧੇ ਨੂੰ ਰੋਕ ਦਿੰਦੀਆਂ ਹਨ ਠੀਕ ਹੈ ਬੇਟਾ ਹੁਣ ਅਗਲੀ ਜਿਹੜੀ ਗੱਲ ਆ ਗਈ ਹੈ ਉਹ ਆ ਗਈ ਹੈ ਕਿ ਵਟ ਪ੍ਰੀਕੋਸ਼ਨਸ ਯੂ ਵਿਲ ਟੇਕ ਪਹਿਲੀ ਗੱਲ ਤਾਂ ਤੁਹਾਨੂੰ ਲੈਣੀ ਚਾਹੀਦੀ ਹੈ ਡਾਕਟਰ ਦੇ ਸਲਾਹ ਦੇ ਅਨੁਸਾਰ ਠੀਕ ਹੈ ਬੇਟਾ ਸਭ ਤੋਂ ਪਹਿਲੇ ਤੁਸੀਂ ਲਿਖ ਸਕਦੇ ਹੋ ਕਿ ਤੁਹਾਨੂੰ ਇਹ ਡਾਕਟਰ ਦੀ ਜਿਹੜੀ ਹੈ ਉਹ ਸਲਾਹ ਦੇ ਨਾਲ ਲੈਣੀ ਚਾਹੀਦੀ ਹੈ ਕਿ ਡਾਕਟਰ ਕੀ ਤੁਹਾਨੂੰ ਕਹਿੰਦਾ ਹੈ ਕਿ ਇਸ ਦੈਟ ਕਿ ਇਸ ਟਾਈਮ ਤੁਹਾਨੂੰ ਪ੍ਰਤੀ ਜੈਵਿਕ ਦਵਾਈ ਦੀ ਲੋੜ ਹੈਗੀ ਹੈ ਠੀਕ ਹੈ ਦੂਜੀ ਗੱਲ ਇਹ ਤੇ ਜੇ ਤੁਸੀਂ ਕਹਿ ਸਕਦੇ ਹੋ ਕਿ ਤੁਹਾਨੂੰ ਇਹਦਾ ਕੋਰਸ ਜਿਹੜਾ ਹੈ ਉਹ ਪੂਰਾ ਕਰਨਾ ਚਾਹੀਦਾ ਹੈ ਠੀਕ ਹੈ ਨਾ ਕਿ ਜੇ ਤੁਹਾਨੂੰ ਡਾਕਟਰ ਨੇ 5 ਦਿਨ ਦੀ ਦਵਾਈ ਲਿਖੀ ਹੈ ਤਾਂ ਤੁਸੀਂ 5 ਦਿਨ ਉਹਨੂੰ ਲਓਗੇ ਠੀਕ ਹੈ ਕੋਰਸ ਇਹਦਾ ਪੂਰਾ ਕਰਨਾ ਚਾਹੀਦਾ ਹੈ ਅਤੇ ਤੀਜੀ ਗੱਲ ਇਹ ਹੈ ਕਿ ਬਹੁਤੇ ਲੰਬੇ ਸਮੇਂ ਤੱਕ ਨਹੀਂ ਲੈਣੀਆਂ ਚਾਹੀਦੀਆਂ ਲੰਬੇ ਸਮੇਂ ਤੱਕ ਨਹੀਂ ਲੈਣੀਆਂ ਚਾਹੀਦੀਆਂ ਜਿਹੜੀਆਂ ਨਹੀਂ ਲੈਣੀਆਂ ਚਾਹੀਦੀਆਂ ਠੀਕ ਹੈ ਪਿਆਰੇ ਵਿਦਿਆਰਥੀਓ ਅਗਰ ਮੈਂ ਇੰਗਲਿਸ਼ ਮੀਡੀਅਮ 'ਚ ਗੱਲ ਕਰਾਂ ਤਾਂ ਮੈਡੀਸਨ ਓਨਲੀ ਟੇਕਨ ਬਾਏ ਦਾ ਐਡਵਾਈਸ ਆਫ ਦਾ ਡਾਕਟਰ ਠੀਕ ਹੈ ਐਡਵਾਈਸ ਆਫ ਡਾਕਟਰ ਠੀਕ ਹੈ ਦੂਜੀ ਗੱਲ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਐਡਵਾਈਸ ਆਫ ਡਾਕਟਰ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਇਹ ਜਿਹੜੀ ਮੈਂ ਕਹਿ ਕੋਰਸ ਮਸਟ ਬੀ ਪ੍ਰਿਸਕ੍ਰਾਈਬਡ ਅਤੇ ਮਸਟ ਬੀ ਫਿਨਿਸ਼ ਹੈ ਨਾ ਜਿਹੜਾ ਵੀ ਕੋਰਸ ਹੈ ਦੈਟ ਪ੍ਰਿਸਕ੍ਰਾਈਬਡ ਹੈ ਨਾ ਪ੍ਰਿਸਕ੍ਰਾਈਬਡ ਕੋਰਸ ਹੋਣਾ ਚਾਹੀਦਾ ਠੀਕ ਹੈ ਨਾ ਉਹ ਤੋਂ ਬਾਅਦ ਨੈਕਸਟ ਇਜ਼ ਜਿਹੜਾ ਹੈ ਇਫ ਐਨੀਬਡੀ ਟੇਕਸ ਐਂਟੀਬਾਇਓਟਿਕ ਵੈਨ ਨੋਟ ਨੀਡਿਡ ਤਾਂ ਉਹਦੀ ਜਿਹੜੀ ਬਾਡੀ ਹੈ ਉਹਦੀ ਰਿਜ਼ਿਸਟੈਂਸ ਜਿਹੜੀ ਹੈ ਮੇ ਬੀ ਡਿਵੈਲਪ ਰਿਜ਼ਿਸਟੈਂਸ ਅਗੇਂਸਟ ਦਾ ਐਂਟੀਬਾਇਓਟਿਕ ਯੂ ਕੈਨ ਰਾਈਟ ਇਟ ਇਫ ਯੂ ਵਾਂਟ ਇਫ ਐਨੀਬਡੀ ਟੇਕਸ ਐਂਟੀਬਾਇਓਟਿਕਸ ਜਿਹੜਾ ਵੀ ਬੰਦਾ ਹੈ ਉਹ ਐਂਟੀਬਾਇਓਟਿਕਸ ਲੈ ਰਿਹਾ ਹੈ ਵਿਦਆਊਟ ਐਨੀ ਨੀਡ ਵੈਨ ਨੋਟ ਨੀਡਿਡ ਜਦੋਂ ਉਹਨੂੰ ਲੋੜ ਨਹੀਂ ਹੈ ਵੈਨ ਨੋਟ ਨੀਡਿਡ ਤਾਂ ਹਿਜ਼ ਔਰ ਹਰ ਬਾਡੀ ਮੇ ਡਿਵੈਲਪ ਰਿਜ਼ਿਸਟੈਂਸ ਅਗੇਂਸਟ ਇਟ ਠੀਕ ਹੈ ਬੇਟਾ ਅਗੇਂਸਟ ਇਟ ਰਿਜ਼ਿਸਟੈਂਸ ਅਗੇਂਸਟ ਇਟ ਠੀਕ ਹੈ ਪਿਆਰੇ ਵਿਦਿਆਰਥੀਓ ਇਹ ਹੈ ਔਰ ਇੰਗਲਿਸ਼ ਅਗਰ ਤੁਸੀਂ ਕਹੋ ਡੈਫੀਨੇਸ਼ਨ ਮੈਂ ਬੋਲ ਦਿੰਦੀ ਹਾਂ ਦਾ ਮੈਡੀਸਨਸ ਦੈਟ ਕਿਲ ਔਰ ਸਟੋਪ ਦਾ ਗਰੋਥ ਆਫ ਡਿਜ਼ੀਜ਼ ਕੋਜ਼ਿੰਗ ਮਾਈਕਰੋ ਆਰਗਨਿਜ਼ਮ ਕਿ ਜਾਂ ਤਾਂ ਉਹਨਾਂ ਦੀ ਜਿਹੜੀ ਹੈ ਉਹਨੂੰ ਕਿਲ ਹੀ ਕਰ ਦਿੰਦੀ ਹੈ ਜਾਂ ਕੀ ਕਰਦੀ ਹੈ ਜਾਂ ਸਟੋਪ ਕਰ ਦਿੰਦੀ ਹੈ ਠੀਕ ਹੈ ਪਿਆਰੇ ਵਿਦਿਆਰਥੀਓ ਇਸ ਤਰ੍ਹਾਂ ਤੁਸੀਂ ਇਹ ਕਰਨਾ ਹੈ ਅੱਛਾ ਅਗਲਾ ਕੁਸ਼ਚਨ ਤੁਹਾਡਾ ਕੀ ਹੈ ਲਾਸਟ ਡਿਫਾਈਨ ਏ ਸੈਕਚੁਅਲ ਰੀਪ੍ਰੋਡਕਸ਼ਨ ਰਾਈਟ ਟੂ ਮੈਥਡਸ ਮਤਲਬ ਕਿ ਤੁਸੀਂ ਤਾਂ ਪਹਿਲੇ ਏ ਸੈਕਚੁਅਲ ਰੀਪ੍ਰੋਡਕਸ਼ਨ ਨੂੰ ਕੀ ਕਰਨਾ ਹੈ ਤੁਸੀਂ ਜਿਹੜਾ ਹੈ ਉਹ ਐਕਸਪਲੇਨ ਕਰਨਾ ਹੈ ਉਸ ਤੋਂ ਬਾਅਦ ਉਹਦੀਆਂ 2 ਵਿਧੀਆਂ ਲਿਖਣੀਆਂ ਹੈ ਤਾਂ ਬੇਟਾ ਪਹਿਲੇ ਮੈਂ ਇਹ ਇੰਗਲਿਸ਼ ਮੀਡੀਅਮ ਨੂੰ ਹੀ ਕਰਾਉਣ ਲੱਗੀ ਹਾਂ ਵਟ ਇਜ਼ ਏ ਸੈਕਚੁਅਲ ਰੀਪ੍ਰੋਡਕਸ਼ਨ ਅਲਿੰਗੀ ਪ੍ਰਜਨਨ ਠੀਕ ਹੈ ਨਾ ਅਤੇ ਵਿਧੀਆਂ ਨੂੰ ਜਸਟ ਮੈਂ ਬੋਲਾਂਗੀ ਤੁਸੀਂ ਆਪਣੀ ਕਾਪੀ 'ਤੇ ਪੈਨ ਡਾਊਨ ਕਰ ਲਓ ਜਾਂ ਫਿਰ ਤੁਸੀਂ ਆਪਣੀ ਬੁੱਕ ਨੂੰ ਕੰਸਲਟ ਕਰ ਲਓ ਏ ਸੈਕਚੁਅਲ ਰੀਪ੍ਰੋਡਕਸ਼ਨ ਇਜ਼ ਬੇਸਿਕਲੀ ਪ੍ਰੋਡਕਸ਼ਨ ਆਫ ਨਿਊ ਔਰਗਨਿਜ਼ਮ ਫਰੋਮ ਅ ਸਿੰਗਲ ਪੇਰੈਂਟ ਪ੍ਰੋਡਕਸ਼ਨ ਆਫ ਨਿਊ ਔਰਗਨਿਜ਼ਮ ਫਰੋਮ ਸਿੰਗਲ ਪੇਰੈਂਟ ਠੀਕ ਹੈ ਇੱਕ ਪੇਰੈਂਟ ਦੀ ਇੱਥੇ ਲੋੜ ਹੈ ਵਿਦਆਊਟ ਦ ਇਨਵੋਲਵਮੈਂਟ ਆਫ ਸੈਕਸ ਸੈਲਸ ਔਰ ਗੈਮੈਟਸ ਠੀਕ ਹੈ 2 ਮੈਥਡਸ ਜਿਹੜੇ ਮੈਂ ਇੱਥੇ ਇਹਨਾਂ ਦੀ ਗੱਲ ਕਰ ਰਹੀ ਹਾਂ ਉਹ ਆਪਾਂ ਲਿਖ ਸਕਦੇ ਹਾਂ ਬੇਟਾ ਬਾਈਨਰੀ ਫਿਸ਼ਨ ਠੀਕ ਹੈ ਔਰ ਵੀ ਕੈਨ ਸੇ ਬਡਿੰਗ ਠੀਕ ਹੈ ਬਡਿੰਗ ਜਿਹੜੀ ਮੈਂ ਤੁਹਾਨੂੰ ਹੁਣੇ ਸਮਝਾਈ ਬਡਿੰਗ ਹੁੰਦੀ ਹੈ ਹਾਈਡਰਾ ਬਡਿੰਗ ਦੀ ਠੀਕ ਹੈ ਬਾਈਨਰੀ ਫਿਸ਼ਨ 'ਚ ਤੁਸੀਂ ਕਿਹਦੀ ਐਗਜ਼ਾਮਪਲ ਦੇ ਸਕਦੇ ਹੋ ਬਾਈਨਰੀ ਫਿਸ਼ਨ 'ਚ ਤੁਸੀਂ ਐਗਜ਼ਾਮਪਲ ਦੇ ਸਕਦੇ ਹੋ ਅਮੀਬਾ ਦੀ ਠੀਕ ਹੈ ਔਰ ਬਡਿੰਗ 'ਚ ਤੁਸੀਂ ਹੁਣੇ ਆਪਾਂ ਸ਼ਾਰਟ ਕੁਸ਼ਚਨ ਵੀ ਕੀਤਾ ਬਡਿੰਗ 'ਚ ਤੁਸੀਂ ਐਗਜ਼ਾਮਪਲ ਦੇ ਸਕਦੇ ਹੋ ਹਾਈਡਰਾ ਦੀ ਅਤੇ ਇਹ 2 ਚੀਜ਼ਾਂ ਨੂੰ ਤੁਸੀਂ ਐਕਸਪਲੇਨ ਕਰਨਾ ਹੈ ਤੁਸੀਂ ਚਾਹੋ ਤਾਂ ਬਾਈਨਰੀ ਫਿਸ਼ਨ ਅਤੇ ਹਾਈਡਰਾ ਨੂੰ ਜਿਹੜਾ ਹੈ ਉਹਦੀ ਐਕਸਪਲਾਨੇਸ਼ਨ ਵੀ ਦੇ ਸਕਦੇ ਹੋ ਕਿ ਇਹ ਸੈਕਚੁਅਲ ਰੀਪ੍ਰੋਡਕਸ਼ਨ ਦੇ ਵਿੱਚ
ਜਿਹੜੀ ਬਾਇਨਰੀ ਫਿਸ਼ਨ ਹੈ ਜਾਂ ਫਿਰ ਕੀ ਕਹਿੰਦੇ ਆਪਾਂ ਬਡਿੰਗ ਹੈ ਉਹ ਕਿੱਦਾਂ ਮਤਲਬ ਕੰਮ ਕਰਦੀ ਹੈ। ਠੀਕ ਹੈ ਨਾ ਬੇਟਾ, ਜਿਹੜਾ ਇਹਦਾ ਲਾਸਟ ਆਪਾਂ ਇਹਦੀ ਕਰਨੀ ਹੈ ਅਲਿੰਗੀ ਪ੍ਰਜਨਨ, ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਅਲਿੰਗੀ ਪ੍ਰਜਨਨ ਨੂੰ ਮੈਂ ਕਹਾਂਗੀ ਬੇਸਿਕਲੀ ਕਿ ਪ੍ਰਜਨਨ ਦੀ ਉਹ ਕਿਸਮ ਹੈ ਨਾ, ਪ੍ਰਜਨਨ ਦੀ ਉਹ ਕਿਸਮ, ਸੇਮ ਇੰਗਲਿਸ਼ ਵਾਲੀ ਡੈਫੀਨੇਸ਼ਨ ਹੈ ਬਟ ਆਈ ਜਸਟ ਟਰਾਂਸਲੇਟ, ਕਿਉਂਕਿ ਬੇਟਾ ਸਾਡੇ ਕੋਲ ਦੋਨੋਂ ਮੀਡੀਅਮ ਦੇ ਬੱਚੇ ਪੜ੍ਹਦੇ ਆ ਤਾਂ ਫਿਰ ਪ੍ਰੋਬਲਮ ਆਉਂਦੀ ਹੈ ਬੱਚਿਆਂ ਨੂੰ, ਜਿਸ ਵਿੱਚ ਕੇਵਲ ਇੱਕ ਹੀ ਜਨਕ ਹੈ ਨਾ, ਇੱਕ ਹੀ ਜਨਕ ਨਵੇਂ ਜੀਵ, ਇੱਕ ਹੀ ਜਨਕ ਨਵੇਂ ਜੀਵ ਨੂੰ ਜਨਮ ਦਿੰਦਾ ਹੈ, ਨਵੇਂ ਜੀਵ ਨੂੰ ਜਨਮ ਦਿੰਦਾ ਹੈ। ਠੀਕ ਹੈ ਜੀ, ਨਵੇਂ ਜੀਵ ਨੂੰ ਜਨਮ ਦਿੰਦਾ ਹੈ। ਔਰ ਇਹਦੀ ਇਗਜ਼ਾਮਪਲ ਐਜ਼ ਯੂਜੂਅਲ ਬਡਿੰਗ, ਠੀਕ ਹੈ ਨਾ, ਬਡਿੰਗ 'ਚ ਬੇਸਿਕਲੀ ਹਾਈਡਰਾ ਬਡਿੰਗ ਅਤੇ ਦੋ ਖੰਡਨ ਯਾਨੀ ਕਿ ਬਾਇਨਰੀ ਫਿਊਜ਼ਨ, ਜਿਹਦੇ 'ਚ ਮੈਂ ਤੁਹਾਡੇ ਕੋਲ ਕਿਹਦੀ ਇਗਜ਼ਾਮਪਲ ਲਈ ਬੇਟਾ ਅਮੀਬਾ ਦੀ, ਠੀਕ ਹੈ। ਔਰ ਬਡਿੰਗ 'ਚ ਮੈਂ ਤੁਹਾਡੇ ਕੋਲ ਕਿਹਦੀ ਇਗਜ਼ਾਮਪਲ ਲਈ ਹਾਈਡਰਾ ਦੀ, ਬਡਿੰਗ ਦੀ ਮੈਂ ਤੁਹਾਡੇ ਕਿਹਦੀ ਇਗਜ਼ਾਮਪਲ ਲਈ ਹਾਈਡਰਾ ਦੀ। ਬੇਟਾ ਇੱਕ ਗੱਲ ਮੈਂ ਤੁਹਾਨੂੰ ਇੱਥੇ ਹੋਰ ਦੱਸਣਾ ਚਾਹੁੰਦੀ ਹਾਂ ਕਿ ਬੇਸਿਕਲੀ ਜੋ ਬਡਿੰਗ ਹੈ ਹਾਈਡਰਾ ਹੈ ਵਿੱਚ ਇਕੱਲੇ ਜਨਕ ਤੋਂ ਨਿਕਲਣ ਵਾਲੀਆਂ ਕਲੀਆਂ ਤੋਂ ਨਵੇਂ ਜੀਵ ਦਾ ਵਿਕਾਸ ਹੁੰਦਾ ਹੈ, ਜਦਕਿ ਜੇ ਤੁਸੀਂ ਦੋ ਖੰਡਨ ਕਹੋ ਤਾਂ ਅਮੀਬਾ ਆਪਣੇ ਆਪ ਨੂੰ ਦੋ ਭਾਗਾਂ ਵਿੱਚ ਵੰਡ ਕੇ ਆਪਣੀ ਜਿਹੜੀ ਸੰਤਾਨ ਹੈ ਉਸਨੂੰ ਪੈਦਾ ਕਰ ਦਿੰਦਾ ਹੈ। ਤੋ ਸੋ ਦੀਜ਼ ਆਰ ਦਾ ਕੁਐਸਚਨਸ ਜਿਹੜੇ ਕਿ ਸਟੇਟ ਵੱਲੋਂ ਸੈਂਪਲ ਪੇਪਰ ਆਇਆ ਸੀ 8ਵੀਂ ਦਾ, ਉਹਦੇ ਵਿੱਚ ਸੀਗੇ। ਸੋ ਡੀਅਰ ਸਟੂਡੈਂਟਸ, ਆਖਰੀ ਦਿਨ ਦੀ ਤਿਆਰੀ ਹੈ ਤੁਹਾਡੀ, ਸੋਲਵ ਸੈਂਪਲ ਪੇਪਰ ਮੈਂ ਸਟੇਟ ਦਾ ਕਰ ਦਿੱਤਾ ਕਿਉਂਕਿ ਤੁਹਾਨੂੰ ਬਹੁਤ ਪ੍ਰੋਬਲਮਸ ਆ ਰਹੀਆਂ ਸੀ। ਸੋ ਗੁੱਡ ਬਾਏ, ਟੇਕ ਕੇਅਰ, ਵਿਸ਼ ਯੂ ਵੈਰੀ ਆਲ ਦਾ ਬੈਸਟ ਫੋਰ ਯੂਅਰ ਐਗਜ਼ਾਮ, ਅਤੇ ਆਪਣਾ ਧਿਆਨ ਰੱਖੋ, ਠੀਕ ਹੈ ਨਾ ਬੇਟਾ, ਅਤੇ ਚੰਗੇ ਚੰਗੇ ਨੰਬਰ ਲਓ ਅਤੇ ਪੇਪਰ ਕਰਕੇ ਆਪਣੇ ਟੀਚਰ ਨੂੰ ਜਲਦੀ ਜਲਦੀ ਭੇਜ ਦਿਆ ਕਰੋ ਤਾਂ ਕਿ ਤੁਹਾਡੇ ਟੀਚਰਸ ਵੀ ਪਰੇਸ਼ਾਨ ਨਾ ਹੋਵੋ ਅਤੇ ਤੁਸੀਂ ਵੀ। ਸੋ ਗੁੱਡ ਬਾਏ ਸਟੂਡੈਂਟਸ, ਟੇਕ ਕੇਅਰ।